ਹਾਂਜੀ। ਤੁਹਾਡਾ ਕੀ ਨਾਮ ਜੀ? ਮੇਰਾ ਨਾਮ ਐਡਵੋਕੇਟ ਸਿਮਰਨਪ੍ਰੀਤ ਸਿੰਘ। ਕਿੱਥੋਂ ਆਏ ਸਰ? ਮੈਂ ਜੀਕੇ ਸਟੇਟ ਲੁਧਿਆਣਾ, ਚੰਡੀਗੜ੍ਹ ਰੋਡ ਤੋਂ। ਲੁਧਿਆਣੇ ਤੋਂ ਜੀ। ਹਾਂਜੀ। ਕੀ ਪ੍ਰੋਬਲਮ ਸੀ ਤੁਹਾਨੂੰ ਜਦ ਮੇਰੇ ਕੋਲ ਆਏ ਤੁਸੀਂ ਇੱਥੇ? ਮੇਰੀ ਬੈਕ 'ਚ ਪੇਨ ਸੀਗੀ ਮਸਲ ਪੁੱਲ ਕਰਕੇ। ਓਕੇ, ਕੀ ਦਿੱਕਤ ਆ ਰਹੀ ਸੀਗੀ? ਭਾਰ ਨਹੀਂ ਚੱਕਿਆ ਜਾ ਰਿਹਾ ਸੀ, ਬੈਠਿਆ ਨਹੀਂ ਜਾ ਰਿਹਾ ਸੀ, ਕੁਛ ਨਹੀਂ ਹੋ ਰਿਹਾ ਸੀ। ਕਿੰਨੀ ਕੁ ਦੇਰ ਮਤਲਬ ਤੁਹਾਨੂੰ ਕਿੰਨੀ ਕੁ ਦੇਰ ਬਹਿ ਸਕਦੇ ਸੀ? ਕਿਹੜਾ ਕੰਮ ਨਹੀਂ ਸੀ ਕਰ ਪਾ ਰਹੇ ਤੁਸੀਂ? ਕਿੰਨੀ ਕੁ ਦੇਰ ਖੜ ਸਕਦੇ ਸੀਗੇ? ਕੁਛ ਏਦਾਂ ਦੀ ਕੀ ਦਿੱਕਤ ਆ ਰਹੀ ਸੀ ਤੁਹਾਨੂੰ? ਬਸ ਜਦੋਂ ਥੋੜ੍ਹਾ ਜਿਹਾ ਹੀ ਮਤਲਬ ਵੋਕ ਕਰ ਲਈ ਜਾਂ ਹੂੰ, ਮਾੜਾ ਜਿਹਾ ਭਾਰ ਚੱਕ ਲਿਆ, ਹੂੰ। ਮਤਲਬ 5-7 ਮਿੰਟ ਜਾਂ 10 ਮਿੰਟ ਬਾਅਦ ਦਰਦ ਸ਼ੁਰੂ ਹੋ ਜਾਂਦੀ ਸੀ। ਉਸ ਤੋਂ ਓਕੇ, ਬਾਅਦ ਫਿਰ ਖੜਾ ਨਹੀਂ ਹੋਇਆ ਜਾਂਦਾ ਸੀ। ਕਾਫੀ ਸੀਵੀਅਰ ਦਰਦ ਹੁੰਦੀ ਸੀਗੀ? ਕਾਫੀ ਦੇਰ ਸੀ, ਕੋਈ ਲੇਟਣਾ ਪੈਂਦਾ ਸੀ। ਪਹਿਲਾਂ ਕਿਤੇ ਹੋਰੋਂ ਦਵਾਈ-ਦੂਈ ਖਾਧੀ, ਕੋਈ ਇਲਾਜ ਮੈਂ ਕਰਾਇਆ? ਫਿਜ਼ੀਓਥੈਰੇਪੀ ਕਰਾਈ ਸੀ ਓਕੇ, 3 ਵਾਰੀ। ਓਕੇ। 3 ਡੇਜ਼ ਦੀ ਸਿਟਿੰਗ ਲਈ ਸੀ ਫਿਜ਼ੀਓਥੈਰੇਪੀ ਦੀ, ਹੂੰ, ਬਟ ਹੂੰ। ਉਹਦੇ ਨਾਲ ਬੈਨੀਫਿਟ ਬਹੁਤ ਘੱਟ ਸੀ, ਫ਼ਰਕ ਨਹੀਂ ਓਕੇ, ਪੈ ਰਿਹਾ ਸੀ। ਫ਼ਰਕ ਨਹੀਂ ਸੀ ਪੈ ਰਿਹਾ। ਹੂੰ। ਤੇ ਇੱਥੇ ਕਿੰਨੀਆਂ ਸਿਟਿੰਗ ਹੋਈਆਂ ਤੁਹਾਡੀਆਂ? ਇੱਥੇ ਹਜੇ ਤੱਕ ਤਾਂ ਇੱਕੋ ਹੀ ਹੋਈ ਹੈ ਜੀ। ਇੱਕ ਹੋਈ ਹੈ ਤੇ ਕਿੰਨਾ ਫ਼ਰਕ ਹੈ ਤੁਹਾਨੂੰ? 60 to 70% ਅਰਾਊਂਡ ਤੁਸੀਂ ਲਾਓ 99% ਤਾਂ ਠੀਕ ਹੀ ਹੈ। 99% ਠੀਕ ਹੀ ਹੈ, 99% ਠੀਕ ਹੀ ਹੈ, ਤਕਰੀਬਨ-ਤਕਰੀਬਨ। ਵਿੱਚ 1% ਕਦੀ-ਕਦੀ ਹੁੰਦਾ ਹੈ। ਕਦੇ-ਕਦੇ ਮਤਲਬ ਫ਼ੀਲ ਹਾਂ, ਹੁੰਦੀ ਹੈ ਮਾੜੀ ਜਿਹੀ। ਕਦੀ-ਕਦੀ ਹੁੰਦੀ ਸਿਟਿੰਗ ਇੱਕੋ ਹੀ ਹੋਈ ਹੈ ਹਜੇ? ਸਿਟਿੰਗ ਕੋਈ ਮੈਡੀਸਿਨ ਤਾਂ ਨਹੀਂ ਦਿੱਤੀ ਗਈ ਤੁਹਾਨੂੰ ਇੱਥੋਂ? ਨਹੀਂ ਜੀ। ਵਿਦਆਊਟ ਮੈਡੀਸਿਨ ਸਾਰਾ ਟ੍ਰੀਟਮੈਂਟ ਹਾਂਜੀ, ਹੋਇਆ। ਹਾਂਜੀ। ਹੁਣ ਤੁਸੀਂ ਵਜ਼ਨ ਵੀ ਚੱਕ ਲੈਂਦੇ ਹੋ, ਬੱਚੇ ਨੂੰ ਵੀ ਗੋਦੀ ਚੱਕ ਲੈਂਦੇ ਹੋ? ਮੈਂ ਹੁਣ ਵਰਕ ਵੀ ਕਰ ਰਿਹਾ, ਚੱਲ ਵੀ ਰਿਹਾ, ਵਜ਼ਨ ਵੀ ਚੱਕ ਰਿਹਾ ਤੇ ਬੈਠਣ 'ਚ ਵੀ ਕੋਈ ਦਿੱਕਤ ਨਹੀਂ ਹੈ, ਕੋਈ ਠੀਕ ਹੈ। ਪੇਨ ਨਹੀਂ ਹੈ। ਓਵਰਆਲ ਤੁਸੀਂ ਆਪਣੇ ਆਪ ਨੂੰ ਓਕੇ, ਬਿਲਕੁਲ ਬਿਲਕੁਲ ਠੀਕ। ਹਾਂਜੀ, ਪਰਫੈਕਟ ਫ਼ੀਲ ਕਰ ਰਹੇ ਹੋ। ਹਾਂਜੀ, ਹਾਂਜੀ। ਤੇ ਸਾਡੇ ਵਿਊਅਰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਟ੍ਰੀਟਮੈਂਟ ਬਾਰੇ? ਸਰ ਮੈਂ ਇਹ ਟ੍ਰੀਟਮੈਂਟ ਰੀਸੈਂਟਲੀ ਮੇਰੇ ਜਦੋਂ ਨੋਨ 'ਚ ਆਏ ਉਦੋਂ ਹੀ ਪਤਾ ਲੱਗਿਆ ਵੀ ਕਾਇਰੋਪ੍ਰੈਕਟਰ ਵੀ ਕੋਈ ਚੀਜ਼ ਹੁੰਦੀ ਹੈ। ਹੂੰ, ਹੂੰ। YouTube ਤੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖੀਆਂ ਸੀ ਕਾਫੀ, ਬਟ ਜੀ, ਜੀ, ਕੋਈ ਡਾਇਰੈਕਟ ਲਿੰਕ ਦੇ ਵਿੱਚ ਨਹੀਂ ਸੀ। ਜੀ। ਬਟ ਕਰਾਉਣ ਤੋਂ ਬਾਅਦ ਪਤਾ ਲੱਗਿਆ ਕਿ ਵੀ ਵਾਕਈ ਕਾਇਰੋਪ੍ਰੈਕਟਰ ਇਜ਼ ਅ ਗੁੱਡ ਥਿੰਗ। ਹੂੰ, ਹੂੰ। ਬਿਨਾਂ ਕਿਸੇ ਮੈਡੀਸਿਨ ਤੋਂ, ਬਿਨਾਂ ਕਿਸੇ ਆਪਾਂ ਸ਼ੌਕਸ ਤੋਂ, ਵਾਈਬ੍ਰੇਸ਼ਨਸ ਤੋਂ ਅਗਰ ਬੰਦਾ ਠੀਕ ਹੋ ਜਾਵੇ, ਹਾਂ, ਤਾਂ ਉਸ ਤੋਂ ਵਧੀਆ ਰੀਸ ਕੋਈ ਨਹੀਂ ਹੈ। ਵਿਦਆਊਟ ਮੈਡੀਸਿਨ ਸਾਰਾ ਲੋਕ ਮੈਡੀਸਿਨ ਬਿਲਕੁਲ, ਬਿਲਕੁਲ, ਬਿਲਕੁਲ। ਯਾਨੀ ਤੁਹਾਨੂੰ ਮੈਜੀਕਲ ਇਫੈਕਟਸ ਆਏ ਨੇ। ਬਿਲਕੁਲ ਸਰ, ਇਹ ਵੈਲਕਮ ਹੈ ਇਹਨਾਂ ਦਾ ਲੁਧਿਆਣੇ ਦੇ ਵਿੱਚ। ਜੇ ਏਦਾਂ ਹੀ ਵਧੀਆ ਕਰਦੇ ਆਪਾਂ ਕਰੀਏ ਤੇ ਹਾਂ, ਲੋਕੀ ਬਿਲਕੁਲ, ਆਪਾਂ ਠੀਕ ਕਰਦੇ ਰਹੀਏ ਬਿਨਾਂ ਕਿਸੇ ਦਵਾਈਆਂ ਬਿਲਕੁਲ, ਤੋਂ, ਬਿਲਕੁਲ। ਤਾਂ ਹੂੰ, ਬਹੁਤ ਵਧੀਆ ਆਪਣੇ ਵਾਸਤੇ ਹੋ ਜਾਏਗਾ, ਠੀਕ ਹੈ। ਸਾਰਿਆਂ ਵਾਸਤੇ। ਸਾਡੇ ਵਿਊਅਰਸ ਨੂੰ ਕੀ ਸਲਾਹ ਦਿੰਦੇ ਹੋ? ਸਲਾਹ ਪਹਿਲੀ ਤਾਂ ਇਹ ਕਿ ਵੀ ਆ ਕੇ ਡਾਕਟਰ ਗੁਰਮੀਤ ਜੀ ਨੂੰ ਮਿਲੋ ਇੱਕ ਵਾਰੀ। ਹੂੰ। ਇਹ ਸਿਰਫ ਕਾਇਰੋਪ੍ਰੈਕਟਰ ਹੀ ਨਹੀਂ, ਹੋਰ ਵੀ ਕਈ ਚੀਜ਼ਾਂ ਨੇ, ਬਿਹੇਵੀਅਰ ਥੈਰੇਪੀ ਹੋ ਗਿਆ, ਮੋਟੀਵੇਸ਼ਨਲ ਸਪੀਚ ਹੋ ਗਈ, ਜੀ, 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 ਬਹੁਤ ਅੱਛੇ ਗੱਲਾਂ ਸੁਣਾਉਂਦੇ ਨੇ। ਜੀ। ਇਹਨਾਂ ਨਾਲ ਟਾਈਮ ਸਪੈਂਡ ਕਰਕੇ ਦੇਖੋ ਕਿਸੇ ਦਿਨ, ਤੁਹਾਨੂੰ ਮਜ਼ਾ ਆਏਗਾ। ਪਹਿਲਾਂ ਤਾਂ ਆਪਣੀ ਬਿਮਾਰੀ ਲੈ ਕੇ ਆਓ। ਚਲੋ ਠੀਕ ਹੈ। ਬਿਮਾਰੀ ਤਾਂ ਲੈ ਕੇ ਆਣੀ ਆਣੀ, ਵੈਸੇ ਵੀ ਆ ਕੇ ਮਿਲੋ, ਬਹੁਤ ਠੀਕ ਵਧੀਆ ਹੈ। ਪਰਸਨ ਨੇ। ਥੈਂਕ ਯੂ, ਥੈਂਕ ਯੂ। ਸੋ ਨਾਈਸ ਆਫ ਯੂ। ਥੈਂਕ ਯੂ ਜੀ। ਥੈਂਕ ਥੈਂਕ ਯੂ ਯੂ। ਵੈਰੀ ਮਚ।